वाहिगुरु जी का खालसा, वाहिगुरु जी की फतेह जी। सब तो पहला तो सारिया गुरपुरब दियाँ लख लख बधाइया। साहिब कमाल धन श्री गुरु गोबिंद सिंह जी के 395वें प्रकाश उत्सव दियाँ समूह संगतान बहुत बहुत बधाइया जी। अज का लाइव असी स्पैशल एक टॉपिक पर कर जा रहे हैं। बहुत सारे मैसेज आए थे मैनू लेंथ के रिगार्डिंग। अमन भाई माड़ी जहाँ देख लो साउंड ना ज़्यादा आती हो। लेंथ के रिगार्डिंग आ रही थी कि असी किन्नी लेंथ जी वो कपड़े की रखनी चाहिए है, जे जे असी मीनस करना हो जे मतलब असी कोई भी दस्तार सजानी आ किसी भी तरीके की उस इंसान का किन्ना हाइट आते कि वेट आ ये देख के ते ये सारे टॉपिक आप डिस्कस करने। आई होप कि तुसी जड़ा साडा कमिंग इन लाइव विद इन 15 मिनट्स आप पोस्ट पाई सी वो देख ली होनी आ ते उहदे विच साडा टॉपिक मैनशन सी। सब तो पहला तो मैं कमेंट रीड कर ला। बहुत सारे व्यूज जुड़ चुके ने नाल, सारे गुरपुरब दियां वधाइयां दे रहे ने सारयां नूं। एक बार फिर धन श्री गुरु गोबिंद सिंह जी दे 350वें प्रकाश उत्सव दियां एक बार फिर तो बहुत बहुत वधाइयां। मैं नाम रीड करन जा रहा जी। संदीप सिंह जी, हरप्रीत सिंह जी, एच एस नंदरा, अमरीत सिंह जी, संदीप सिंह, सिमरन सिंह, मनप्रीत सिंह, हरप्रीत सिंह, दीप हरप्रीत, नवजोत सिंह, संदीप सिंह, सारयां नूं बहुत बहुत वधाइयां जी। अमन भाजी देखो तक कमेंट जरा, कमेंट बहुत सारे आ गए ने मैनू मुश्किल हो जाए। नवजोत सिंह जी कुछ भी किदा वीर, संदीप सिंह जी पग कैम है, गोपी कंग सत श्री अकाल जी, सत श्री अकाल जी, एच एस नानड़ जी। चलो असी करते हैं शुरू। मनप्रीत सिंह जी मुबारक, थैंक यू जी। चलो असी शुरू करते हैं। मैं अपना टॉपिक अज का लाइव का रखा सगा कि कोई भी दस्तार आपस सजानी आ जे असी 5 लड़ तो या 6 लड़ के भी ट्रांसफर भी करनी आ जो असी नवी दस्तार शुरू करनी आ तो वो लेंथ कि डिसाइड होंगी आ कपड़े की भी कि लेंथ कपड़े की डिसाइड करनी चाहिए आ तो अलग अलग टर्म स्टाइल के लिए कि कपड़ा जरा वो आप यूज़ कर सकते हैं। अच्छा एक बार मैं देखना चाहना कि तुहानू विजिबल भी आ, मैं तो चंगी तरह तुहानू सुन रहा आ, म्यूजिक अलाउड तो नहीं, जे ये कोई प्रॉब्लम तुहानू आई तुसीं सानू नाल दी नाल दस दिओ, ठीक है जी। सब तो पहला तो मैं दस दवां जित तक लेंथ की गल हुंदी आ, क्योंकि मैं ये स्पैशली तां टॉपिक चूज़ किया, आपां यही चीज़ा मैं लगता सी कि आपां क्लीयर कर दी अज तक के ट्यूटोरियल के नाल, पर बहुत सारिया चीज़ा ज़्यादा मतलब इस चीज़ नूं हाईलाइट कर दी कि हले इहदां च कन्फ्यूजन है आपां। पहला आप कपड़े के टाइप की गल करते हैं किन्ने तरह का कपड़ा होंदा आ, किहड़ी दस्तार जिहड़ी आ सब तो ज़्यादा बेस्ट रहिंदी आ किहड़े कपड़े दे लई। आपां ज़्यादा मतलब कपड़े के डिटेल में ना जाइए, मोटा मोटा देखते हैं क्योंकि अपने को कपड़े के बहुत तरह के टाइप्स आते हैं, फुलवैल रूबिया जिहड़े मेन आ, उन्होंने तो बाद आपां विमल से जा फुलवैल के काफ़ी आप डिस्कस किए थे कि काफ़ी ज़्यादा उन्होंने जिदा टाइप अप मार्केट अवेलेबल ने। इन्हों तो इलावा जिदा F74 या F54 काइंड ऑफ समथिंग बहुत ज़्यादा स्टफ आपके करना नहीं, वो रहना नहीं आ, ठीक है जी। अमन भाई तुम कमेंट पढ़े रहे होने जी, ब्लैक थैंक यू जी। हाँ जी म्यूजिक उन्होंने क्या वो तुम कट करता है ना, चलो ठीक है। तो एक सगा कि आप एक फुलवैल एक रूबिया विच सिर्फ कंसीडर करते हैं। रूबिया कपड़ा सेम ही कपड़ा होंदा आ जिहदे च कॉटन का कंटेंट होंदा आ, पर उहदे जिहड़े अंदरलियां धागे रेशे होंदे आ वो आपस च ज़्यादा क्लोज होंदे आ, इस करके एक स्क्वायर मीटर के अंदर उहदी डेंसिटी ऑफ क्लोथ आ ज़्यादा होंदी आ, इस करके हैवी होंदा। मतलब सीधी सीधी गल आ नॉन टेक्निकल वर्डां विच कि जिहड़ा फुलवैल का कपड़ा आ वो हल्का होंदा आ, रूबिया का कपड़ा थोड़ा भारा होंदा आ, मोटा होंदा कह लो। तो असी इन्हां दीआं अपनियां विशेषतावां आ, अपनी इन्हां दी कोई पॉजिटिव एंड नैगेटिव पॉइंट्स ने। जिदा जिहड़ा रूबिया कपड़ा होंदा आ वो कट्ठा नहीं ज़्यादा होकर छोटा नहीं बनता, ठीक है जी। जिदा पानी ला के आप फुलवैल नूं जिन्ना मर्जी छोटा पिचका सकते हैं, जिन्ना मर्जी फुला सकते हैं, इन्ना ज़्यादा रिएक्ट नहीं करता नवे नवे के अनुसार। जिदा जिदा रूबिया कपड़ा पुराना होंदा रहिंदा पानी के वल नूं जिदा रिएक्टिविटी वधदी रहिंदी है। आपां इन्ना ज़्यादा डिटेल्स नहीं जाना,
ਸਿੱਧੀ ਜੀ ਗੱਲ ਕਹਿਣ ਲੱਗਾ ਹਾਂ, ਪਟਿਆਲਾ 'ਚ ਪੱਗ ਬੰਨਣੀ ਆ ਅਸੀਂ ਰੂਪੀਆ ਸਲੈਕਟ ਕਰਨਾ, ਅਸੀਂ ਮੋਰਨੀ ਪੱਗ ਬੰਨਣੀ ਅਸੀਂ ਫੁੱਲਵਾ ਸਲੈਕਟ ਕਰਨਾ, ਪਰ ਜੇ ਉਸ ਤੋਂ ਬਾਅਦ ਵੀ ਅਸੀਂ ਇਹ ਸੋਚਦੇ ਹਾਂ ਕਿ ਅਸੀਂ ਪਟਿਆਲਾ 'ਚ ਪੱਗ ਬੰਨਣੀ ਆ ਪਰ 6 ਲੜਾਂ ਦੀ ਬੰਨਣੀ ਆ, ਤਾਂ ਆਪਣੀ ਏਜ ਛੋਟੀ ਆ, ਹਾਈਟ ਘੱਟ ਆ, ਆਪਾਂ ਉਹਨੂੰ ਫੁੱਲ ਵੈਲ 'ਚ ਟਰਾਈ ਕਰੀਏ ਨਾ ਕਿ ਰੂਪੀਆ 'ਚ, ਫਿਰ ਉਹ ਜ਼ਿਆਦਾ ਸਿਰ 'ਤੇ ਹੈਵੀ ਹੋਏਗੀ। ਮੈਂ ਆਪਣੇ ਬਾਰੇ ਦੱਸਦਾ, ਅੱਜ ਜਿਹੜੀ ਪੱਗ ਬੰਨੀ ਹੋਈ ਆ ਇਹ ਫੁੱਲ ਵੈਲ ਦੀ ਆ, ਇਹ ਪਟਿਆਲਾ ਸ਼ਾਹੀ ਬੰਨੀ ਹੋਈ ਆ। ਮੈਂ ਪਹਿਲੇ 3-4 ਲੜ ਮੈਂ ਡਬਲ ਕੀਤੇ ਸੀਗੇ ਅਤੇ ਇਹਨੂੰ ਆਪਾਂ ਕ੍ਰੀਏਟਿਵਲੀ ਇਸ ਕਰਕੇ ਕਹਿੰਦੇ ਹਾਂ, ਸਟਾਰਟਿੰਗ ਤੋਂ ਆਪਾਂ ਲੈਂਥ ਘੱਟ ਡਿਸਟੈਂਸ ਘੱਟ ਰੱਖਦੇ ਹਾਂ, ਆਪਸ ਵਿੱਚ ਬਾਅਦ 'ਚ ਵਧਾਉਂਦੇ ਜਾਂਦੇ ਹਾਂ, ਠੀਕ ਆ ਜੀ। ਅਤੇ ਇਹ ਫੁੱਲ ਵੈਲ ਆ, ਅਤੇ ਜੇਕਰ ਕਿਸੇ ਨੂੰ ਪ੍ਰੋਬਲਮ ਆ ਪਰਸਨਲੀ ਉਹ ਮੈਨੂੰ ਇੱਥੇ ਸ਼ੋ ਕਰ ਦੇਵੇ, ਕਮੈਂਟ ਆਪਾਂ ਅਮਨ ਭਾਈ ਭਰ ਦੇਵਾਂਗੇ, ਮੈਂ ਉਹਨਾਂ ਦੇ ਕੇਸ ਕਰਕੇ ਡਿਸਕਸ ਕਰ ਲੈਂਦੇ। ਹਾਂਜੀ ਮਨਪ੍ਰੀਤ ਸਿੰਘ ਜੀ ਦਾ ਕਮੈਂਟ ਆ ਜੀ, ਵੀਰ ਜੀ ਬਹੁਤ ਬਹੁਤ ਧੰਨਵਾਦ, ਅੱਜ ਤੁਹਾਡੇ ਕਰਕੇ ਮੈਂ ਪੱਗ ਬੰਨਣੀ ਸਿੱਖ ਗਿਆ, ਹੁਣ ਮੈਂ ਆਪਣਾ ਟਰਪਨ ਸੈਂਟਰ ਓਪਨ ਕੀਤਾ ਹੈ। ਵਾਹ ਜੀ ਵਾਹ, ਵਾਹਿਗੁਰੂ ਟਰਪਨ ਟਾਈਮ ਸੈਂਟਰ। ਵਾਹ ਜੀ ਵਾਹ, ਚਲੋ ਬਹੁਤ ਬਹੁਤ ਮੁਬਾਰਕਾਂ ਭਾਅ ਜੀ ਤੁਹਾਨੂੰ, ਤੁਸੀਂ ਬਹੁਤ ਚੰਗੇ ਦਿਨ 'ਤੇ ਦਸਤਾਰ ਨੂੰ ਪ੍ਰਮੋਟ ਕਰਨਾ ਸ਼ੁਰੂ ਕੀਤਾ, ਵਾਹਿਗੁਰੂ ਸਾਡਾ ਕੀਤਾ ਉਪਰਾਲਾ ਥਾਏ ਪਾ ਰਿਹਾ ਜੇ ਤੁਸੀਂ ਸਾਨੂੰ ਸਾਡੇ ਟਰਬਨ ਟੋਟਲ ਦੇਖ ਕੇ ਸਿੱਖ ਰਹੇ ਹੋ। ਚਲੋ ਜਸਕਰਨ ਸਿੰਘ ਜੀ ਦਾ ਕਮੈਂਟ ਹੈ, ਭਾਅ ਜੀ ਮੀਡੀਅਮ ਕੱਪੜਾ ਕਿਹੜਾ ਹੁੰਦਾ ਹੈ, ਦੁਕਾਨ 'ਤੇ ਸਾਰੇ ਬਹੁਤ ਕਹਿੰਦੇ ਆ ਮੀਡੀਅਮ ਕੱਪੜੇ ਬਾਰੇ। ਦੇਖੋ ਭਾਅ ਜੀ, ਇੱਕ ਮੀਡੀਅਮ ਕੱਪੜਾ ਜਿਹੜਾ ਨਾ, ਆਪਣੇ ਕੋਲ ਰੂਬੀਆਂ ਜਿਹੜੀਆਂ 4-5 ਤਰੀਕੇ ਦੀਆਂ ਆਉਂਦੀਆਂ, ਅਤੇ ਆਪਣੇ ਕੋਲ ਫੁੱਲ ਵੈਲ ਵੀ 4-5 ਤਰੀਕੇ ਦੀਆਂ ਆਉਂਦੀਆਂ। ਜਿਹੜਾ ਤਾਂ ਪਿਓਰ ਫੁੱਲ ਵੈਲ ਆ ਉਹਦੇ 'ਚ ਕੋਟਨ ਹੀ ਕੋਟਨ ਹੁੰਦਾ ਆ, ਅਤੇ ਜਿਹੜਾ ਬਾਕੀ ਜਿੱਦਾਂ ਕਹਿ ਲੈਂਦਾ ਮੈਂ ਸਿਲਕ ਆ, ਉਹਦੇ 'ਚ ਕੋਟਨ ਕੰਟੈਂਟ ਘੱਟ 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 ਜਾਂਦਾ, ਅਤੇ ਉਹਦੇ ਨਾਲ ਨਾ ਉਹਨਾਂ ਦਾ ਰੰਗ ਨਹੀਂ ਛੱਤੀ ਜਾਂਦਾ। ਕਦੀ ਵੀ ਇਹ ਦੇਖ ਕੇ ਪੱਗ ਨਾ ਲਓ ਕਿ ਇਹਦਾ ਰੰਗ ਬਹੁਤ ਦੇਰ ਤੱਕ ਲਾਸਟ ਕਰੂਗਾ, ਤੁਸੀਂ ਸਿਰਫ ਇਹ ਦੇਖੋ ਕਿ ਇਹਦੇ 'ਚ ਕੰਟੈਂਟ ਕਿੰਨਾ ਹੁੰਦਾ। ਮੀਡੀਅਮ ਜਿਹੜਾ ਗੱਲ ਕਰਦੇ ਹਾਂ ਉਹ ਇੱਕ ਰੂਬੀਆ ਕੱਪੜਾ ਆ, ਜਿਹੜਾ ਕਿ ਇਹਦੀ ਡੈਂਸਿਟੀ ਜਿਹੜੀ ਆ ਉਹ ਇੰਨੀ ਹਾਈ ਨਹੀਂ ਹੁੰਦੀ, ਨੀਅਰਲੀ ਅਪਰੋਕਸਸ ਟੂ ਉਹ ਜਿਹੜਾ ਆਪਣਾ ਫੁੱਲ ਵੈਲ ਦਾ ਰੀਅਲ ਕੱਪੜਾ ਉਹਦੇ ਨਾਲ ਮਿਲਦੀ ਜੁਲਦੀ ਹੁੰਦੀ ਆ, ਠੀਕ ਆ ਜੀ। ਬਾਕੀ ਇੱਦਾਂ ਆ ਕਿ ਉਹਦੀ ਪਹਿਚਾਣ ਕਿੱਦਾਂ ਹੁੰਦੀ ਆ ਉਹ ਤੁਹਾਨੂੰ ਐਕਸਪੀਰੀਅੰਸ ਨਾਲ ਹੋਣਾ ਆ, ਅਤੇ ਅਸੀਂ ਹੁਣ ਟਰਾਈ ਕੀਤੀ ਆ ਕਿ ਅਸੀਂ ਔਨਲਾਈਨ ਪ੍ਰੋਵਾਈਡ ਕਰਿਆ ਕਰੀਏ ਪੱਗਾਂ। ਸਾਡੇ ਟਰਮ ਕਿੰਗ ਵੀਰ ਜੀ ਨੇ ਆਪਣੀ ਬ੍ਰਾਂਡ ਖੋਲ੍ਹਿਆ ਹੋਇਆ, ਉੱਥੋਂ ਵੀ ਮੰਗਵਾ ਸਕਦੇ ਹਾਂ ਆਪਾਂ, ਸਾਡੇ ਕੋਲ ਪ੍ਰੀਤਮ ਸਿਲਕ ਸਟੋਰ ਬਹੁਤ ਵੱਡਾ ਪਗੜੀ ਦਾ ਸਟੋਰ ਹੈ, ਉੱਥੋਂ ਵੀ ਮੰਗਵਾ ਸਕਦੇ ਹਾਂ, ਅਤੇ ਆਪਣੇ ਕੋਲ ਕਰਤਾਰ ਪਗੜੀ ਸੈਂਟਰ ਨਵਾਂਸ਼ਹਿਰ ਦੇ ਅੰਦਰ ਹੀ ਬਹੁਤ ਮਸ਼ਹੂਰ ਪਗੜੀ ਸੈਂਟਰ ਨੇ, ਆਪਾਂ ਉੱਥੋਂ ਵੀ ਮੰਗਵਾ ਸਕਦੇ ਹਾਂ। ਮਤਲਬ ਅਸੀਂ ਬਹੁਤ ਸਾਰੇ ਸਾਡੇ ਜਿਹੜੇ ਜਿਨ੍ਹਾਂ 'ਤੇ ਟਾਈ ਅਪਸ ਨੇ, ਜਿਨ੍ਹਾਂ ਦੇ ਨਾਲ ਆਪਣੇ ਕਹਿ ਲਓ ਕਿ ਸਾਨੂੰ ਵਿਸ਼ਵਾਸ ਹੈ, ਯਕੀਨ ਹੈ ਜਿਨ੍ਹਾਂ 'ਤੇ, ਆਪਾਂ ਉਹਨਾਂ ਤੋਂ ਦਸਤਾਰ ਲੈ ਕੇ ਤੁਹਾਡੇ ਤੱਕ ਪਹੁੰਚਾ ਸਕਦੇ ਹਾਂ। ਉਹਦਾ ਇੱਕ ਮਤਲਬ ਪੂਰਾ ਵੇ ਤੁਹਾਨੂੰ ਅਮਨ ਭਾਅ ਜੀ ਨਾਲ ਡਿਸਕਸ ਕਰਨਾ ਪੈਣਾ, ਉਹਨਾਂ ਦਾ ਨੰਬਰ ਡਿਸਕ੍ਰਿਪਸ਼ਨ 'ਚ ਹੁੰਦਾ, ਉਹਨਾਂ ਨਾਲ ਗੱਲ ਕਰ ਲਿਓ, ਉਹ ਤੁਹਾਨੂੰ ਪਹੁੰਚਾ ਦਿਆ ਕਰਨਗੇ, ਰੇਟ ਵੀ ਰੀਜ਼ਨਲ ਉਹ ਹੀ ਰੱਖੂਗੇ, ਅਤੇ ਮੈਂ ਉਹਦੇ ਵਿੱਚ ਤਾਂ ਕੋਈ ਇੰਨਾ ਖਾਸ ਕਰਨਾ ਨਹੀਂ। ਅੱਛਾ ਭਾਅ ਜੀ ਪੜੋ ਤਾਂ ਕਮੈਂਟ। ਮਨਪ੍ਰੀਤ ਸਿੰਘ ਜੀ, ਰੂਬੀਆ ਅਤੇ ਫੁੱਲ ਵੈਲ ਦੇ ਬਿਟਵੀਨ ਕੱਪੜਾ ਹੁੰਦਾ ਕੋਈ? ਹਾਂਜੀ ਭਾਅ ਜੀ, ਉਹੀ ਮੈਂ ਦੱਸ ਕੇ ਹਟਿਆ ਕਿ ਰੂਬੀਆ ਜਿਹੜਾ, ਅੱਛਾ ਮੈਂ ਇੱਕ ਗੱਲ ਇਹ ਵੀ ਨੋਟ ਕਰੋ ਕਿ ਜਿਹੜਾ ਰੂਬੀਆ ਹੁੰਦਾ ਨਾ ਕੱਪੜਾ, ਇਹਨੂੰ ਅਸੀਂ ਹਾਫ ਵੈਲ ਕਹਿੰਦੇ ਹਾਂ, ਅਤੇ ਵੈਲ ਦਾ ਕੀ ਮਤਲਬ ਆ, ਅਤੇ ਫੁੱਲ ਵੈਲ ਅਤੇ ਹਾਫ ਵੈਲ ਦਾ ਕੀ ਮਤਲਬ? ਵੈਲ ਦਾ ਮਤਲਬ ਹੁੰਦਾ ਹੈ ਮੇਰੇ ਖਿਆਲ ਨਾਲ ਇਹਦਾ ਕੰਟੈਂਟ ਅਤੇ ਉਹਨਾਂ ਦੀ ਜਿੰਨੀ ਇਹਨਾਂ ਦੀ ਆਪਸ ਡਿਸਟੈਂਸ ਆ, ਇੱਕ ਇੱਕ ਅੰਦਰ ਦੇ ਤੁਸੀਂ ਧਿਆਨ ਨਾਲ ਦੇਖੋਗੇ, ਇੱਕ ਅੰਦਰ ਅੰਦਰ ਸਟ੍ਰਿਪਸ ਹੁੰਦੀਆਂ ਇਹਨਾਂ ਦੀ ਕੋਟਨ ਦੀ ਸਟ੍ਰਿਪਸ, ਉਹਨਾਂ ਦੇ ਕਿੰਨੀ ਡਿਸਟੈਂਸ ਆ। ਫੁੱਲ ਵੈਲ ਦਾ ਮਤਲਬ ਆ ਉਹ ਜ਼ਿਆਦਾ ਡਿਸਟੈਂਸ ਰੱਖਦੇ ਤੋਂ ਹਲਕਾ ਰੱਖਦੇ ਕੱਪੜੇ ਨੂੰ, ਅਤੇ ਜੇ ਹਾਫ ਵੈਲ ਲਵਾਂਗੇ ਤਾਂ ਉਹਦੀ ਡਿਸਟੈਂਸ ਘੱਟ ਜਾਂਦਾ ਆ। ਇਹ ਜਿਹੜਾ ਰੂਬੀਆ ਆ ਇਹ ਕਿੰਨਾ ਡਿਸਟੈਂਸ ਘੱਟਦਾ ਆ, ਇਹਦਾ ਕੋਈ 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 ਇਹਨਾਂ ਦੀ ਉਹ ਮਾਪਦੰਡ ਨਹੀਂ ਹੈਗਾ, ਅਤੇ ਇਸ ਕਰਕੇ 4-5 ਤਰੀਕੇ ਦੀਆਂ ਬਣਾਉਣੀਆਂ, ਅਲੱਗ ਅਲੱਗ ਮਿੱਲਾਂ ਆਪਣੇ ਹਿਸਾਬ ਨਾਲ ਇਹਨੂੰ ਐਡਜਸਟ ਕਰਦੀਆਂ, ਤੁਹਾਨੂੰ ਹੱਥ ਲਾ ਕੇ ਦੇਖਣਾ ਪੈਣਾ ਯਾਰ ਆਹ ਕੱਪੜਾ ਮੈਨੂੰ ਸੂਟ ਕਰਦਾ, ਮੈਂ ਇੱਦਾਂ ਦਾ ਕੱਪੜਾ ਬੰਨਣਾ। ਇਸ ਕਰਕੇ ਕੱਪੜਾ ਹਮੇਸ਼ਾ ਜਦੋਂ ਵੀ ਲਾਓ ਉਹ ਐਕਸਪੀਰੀਅੰਸ ਦੇ ਨਾਲ ਲੈਣਾ ਪੈਂਦਾ, ਅਤੇ ਬਹੁਤ ਸਾਰੇ ਭਰਾ ਇਹੀ ਮਤਲਬ ਸ਼ਿਕਾਇਤ ਕਰਦੇ ਨੇ ਕਿ ਸਾਨੂੰ ਵਧੀਆ ਕੱਪੜਾ ਨਹੀਂ ਮਿਲਿਆ। ਇਨ ਬਿਟਵੀਨ ਦੀ ਗੱਲ ਤਾਂ ਇਹੀ ਆ, ਰੂਬੀਆ ਕੱਪੜਾ ਹੋ ਸਕਦਾ, ਫੁੱਲ ਵੈਲ ਨਹੀਂ। ਫੁੱਲ ਵੈਲ ਦੇ ਤਾਂ ਟਾਈਪਸ ਅੱਗੇ ਬਣ ਜਾਂਦੀਆਂ, ਉਹ ਕੈਮੀਕਲ ਆ ਗਈ, ਉਹ ਮਤਲਬ ਸਿਲਕ ਆ ਗਈ, ਉਹ ਪਿਓਰ ਫੁੱਲ ਵੈਲ ਆ ਗਈ, ਵਿਮਲ ਆ ਗਈ, ਉਹ ਕੁਛ ਹੋਰ ਤਰ੍ਹਾਂ ਆ ਗਈ, ਮਧੁਰਾਣੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਇਹਨਾਂ ਦੇ ਟਾਈਪ ਬਣ ਜਾਣੀਆਂ। ਪਰ ਜੇ ਤੁਸੀਂ ਇਹਨਾਂ ਦੀ ਕੋਟਨ ਕੁਆਂਟਿਟੀ ਜਾਂ ਵੇਟ ਦੇ ਨਾਲ ਰਿਲੇਟਡ ਕਰਨਾ, ਤਾਂ ਸਿਰਫ ਤੁਹਾਨੂੰ ਰੂਬੀਆ ਦੇ ਅੰਦਰ ਅਲੱਗ ਅਲੱਗ ਚੀਜ਼ਾਂ ਟਰਾਈ ਕਰਨੀਆਂ ਪੈਣੀਆਂ ਆ। ਹਾਂਜੀ ਭਾਅ ਜੀ ਪੜੋ ਜੀ। ਬੀਰ ਸੰਧੂ ਜੀ, ਬਰੋ ਸਰ ਕਵਰ ਕਰਿਆ ਨਹੀਂ ਹੁੰਦਾ ਬਰੋ ਚੰਗੀ ਤਰ੍ਹਾਂ, ਹੈਂਡ ਪੱਕ ਖਰਾਬ ਹੋ ਜਾਂਦੀ ਕਵਰ ਕਰਨੇ? ਦੇਖੋ ਸਿਰ ਢੱਕਣ ਦੇ ਲਈ ਇੱਕ ਤਾਂ ਵਧੀਆ ਗੱਲ ਇਹ ਹੁੰਦੀ ਹੈ ਕਿ ਜਦੋਂ ਲੜ ਪਹਿਲਾਂ ਹੀ ਰੱਖਦੇ ਹਾਂ ਨਾ, ਜਦੋਂ ਅਸੀਂ ਪੂਣੀ ਕੀਤੀ ਸੀ ਉੱਪਰ ਨੂੰ, ਉਹ ਇੱਦਾਂ ਰੱਖੋ ਅਤੇ ਇੱਥੋਂ ਇੱਥੋਂ ਫੋਲਡ ਕਰਕੇ ਰੱਖੋ, ਜਦੋਂ ਖੋਲੋਂਗੇ ਨਾ ਇਹਨੂੰ ਖਿੱਚੋਂਗੇ ਉੱਪਰੋਂ ਇੱਦਾਂ ਹੀ ਖੁੱਲ ਜਾਣੀ ਆ ਉਹ। ਕੀ ਕਰਦੇ ਆ, ਪੱਗ ਤਾਂ ਸਿਰਫ ਇੱਥੋਂ ਫੜ ਕੇ ਰੱਖ ਲੈਂਦੇ ਆ, ਤਾਂ ਬਸ ਇੱਥੋਂ ਸੈੱਟ ਕਰਨ ਦੀ ਕੋਸ਼ਿਸ਼ ਕਰਦੇ ਆ। ਤੁਸੀਂ ਹਮੇਸ਼ਾ ਉਹਨੂੰ ਉੱਪਰੋਂ ਜਦੋਂ ਰੱਖਣੀ ਆ ਉਹਨੂੰ ਤਰੀਕੇ ਨਾਲ ਰੱਖੋ ਕਿ ਅਸੀਂ ਪੂਣੀ ਇੱਦਾਂ ਕੀਤੀ ਸੀਗੀ,
ਇੱਦਾਂ ਰੱਖੋ, ਪਲੇਸ ਕਰੋ ਅਤੇ ਉਹਨੂੰ ਫਿਰ ਰੱਖ ਕੇ ਖੋਲ੍ਹੋ ਉੱਪਰ। ਮਤਲਬ ਇਹ ਤਰੀਕ ਇਹ ਚੀਜ਼ਾਂ ਨਾ ਪਹਿਲਾਂ ਹੀ ਆਪਾਂ ਮੇਨਟੇਨ ਕਰ ਲੈਣੀ ਆ ਕਿ ਇਹ ਇੱਦਾਂ ਚੀਜ਼ ਹੋਣੀ ਆ ਅੱਗੇ, ਅਤੇ ਆਪਾਂ ਇਹਨੂੰ ਇਸ ਤਰੀਕੇ ਨਾਲ ਖੋਲ੍ਹਣਾ ਆ। ਹੋਰ ਦੇਖੋ ਤਾਂ ਭਾਅ ਜੀ ਕੀ ਕਹਿ ਰਹੇ ਹੋ। ਅਜੀਤ ਸਿੰਘ ਜੀ ਵੀਰ ਇੱਕ ਵਾਰੀ ਬੈਕ ਪੋਜ਼ ਉਹ ਕਰ ਦਿਓ। ਠੀਕ ਹੈ ਜੀ, ਹੋਰ ਦੇਖੋ ਤਾਂ ਜੀ। ਏਕਮੇਰ ਸਿੰਘ ਵੀਰੇ ਲੜ ਸੈੱਟ ਨਹੀਂ ਆਉਂਦੇ, ਕੀ ਕਰਨਾ ਚਾਹੀਦਾ? ਦੇਖੋ ਜੀ, ਜਿੰਨੇ ਵੀ ਟਿਊਟੋਰੀਅਲਸ ਆ ਨਾ ਉਹ ਸਿਰਫ ਪੱਗਾਂ ਦੇ ਲੜ ਸੈੱਟ ਕਰਨ ਨੂੰ ਹੀ ਬਣਾਏ ਗਏ ਆ। ਕੋਈ ਛੋਟੀ ਜਿਹੜੀ ਜਾਂ ਮੇਜਰ ਚੀਜ਼ ਜਿਹੜੀ ਤੁਹਾਨੂੰ ਲੱਗਦੀ ਆ ਕਿ ਪੱਗ ਵਿੱਚ ਨਹੀਂ ਸੂਤ ਆ ਰਹੀ ਹੈ ਨਾ, ਉਹ ਤੁਸੀਂ ਇੱਥੇ ਪੁੱਛ ਸਕਦੇ ਆ। ਬਾਕੀ ਇੱਕ ਬੇਨਤੀ ਆ ਮੇਰੀ, ਜਦੋਂ ਦੇ ਅਸੀਂ ਲਾਈਵ ਸ਼ੁਰੂ ਕੀਤੇ ਆ ਤਾਂ ਮੈਂ ਲਾਈਵ ਦੇ ਵਿੱਚ ਇਹ ਕਹਿਣਾ ਸ਼ੁਰੂ ਕਰਤਾ ਸੀ ਕਿ ਹਾਂ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਤੁਹਾਨੂੰ ਵਟਸਐਪ ਦੇ ਉੱਪਰ ਨਾ ਤੁਹਾਡੇ ਪ੍ਰੋਬਲਮ ਨੂੰ ਰਿਜ਼ੋਲਵ ਕਰੀਏ, ਤੁਸੀਂ ਆਪਣੀਆਂ ਫੋਟੋ ਵਗੈਰਾ ਭੇਜੋ ਅਤੇ ਤੁਹਾਨੂੰ ਆਪਾਂ ਇਸ ਚੀਜ਼ ਨੂੰ ਵੈਰੀਫਾਈ ਕਰਦੇ ਹਾਂ ਚੰਗੀ ਤਰ੍ਹਾਂ। ਪਰ ਉਸ ਤੋਂ ਬਾਅਦ ਹੀ ਇੰਨੇ ਜ਼ਿਆਦਾ ਅਮਾਊਂਟ ਦੇ ਅੰਦਰ ਮੈਨੂੰ ਮੈਸੇਜ ਆ ਰਹੇ ਨਾ, ਸਾਰੇ ਇਹੀ ਮਤਲਬ ਆਪਣੀ ਕੁਐਸਚਨ ਲਿਖ ਕੇ ਫੋਟੋਜ਼ ਪਾ ਕੇ ਮੈਨੂੰ ਮੈਸੇਜ ਕਰ ਦਿੰਦੇ ਨੇ, ਅਤੇ ਮੇਰੇ ਗੱਲ ਲਈ ਇੰਨਾ ਜ਼ਿਆਦਾ ਔਖਾ ਹੋ ਗਿਆ ਉਸ ਚੀਜ਼ ਨੂੰ ਕਰਨਾ ਕਿ ਮੈਨੂੰ ਟਾਈਮ ਹੀ ਨਹੀਂ ਹੋਰ ਕਿਸੇ ਚੀਜ਼ ਨੂੰ ਮੈਂ ਦੇ ਪਾ ਰਿਹਾ। ਅਤੇ ਕਈ ਵੀਰ ਤਾਂ ਗੁੱਸੇ ਕਰ ਜਾਂਦੇ ਨੇ ਕਿ ਵੀ ਸਾਡਾ ਮੈਸੇਜ ਪੜ੍ਹਿਆ ਤੁਸੀਂ, ਦੇਖਿਆ ਪਰ ਤੁਹਾਨੂੰ ਰਿਪਲਾਈ ਨਹੀਂ ਕੀਤਾ। ਤਾਂ ਮੈਂ ਹੁਣ ਉਸ ਚੀਜ਼ ਤੋਂ ਮਤਲਬ ਥੋੜ੍ਹਾ ਚੇਂਜ ਕਰਨਾ ਚਾਹੁੰਦਾ ਆਪਣੇ ਆਪ ਨੂੰ ਕਿ ਤੁਸੀਂ ਕੀ ਕਰੋ, ਲਾਈਵ ਵਿੱਚ ਪੁੱਛੋ ਜੋ ਪੁੱਛਣਾ, ਠੀਕ ਹੈ ਜੀ, ਜਾਂ ਤੁਸੀਂ ਕਾਲ ਕਰ ਲਓ। ਕਾਲ ਕਰਨਾ ਕੋਈ ਵੱਡੀ ਗੱਲ ਨਹੀਂ ਆ, ਮੈਂ ਜਦੋਂ ਫ੍ਰੀ ਹੋਇਆ ਕਾਲ ਚੱਕ ਲਈ, ਜੇ ਨਹੀਂ ਚੱਕੀ ਤਾਂ ਪਤਾ ਲੱਗ ਗਿਆ ਵੀ ਬਿਜ਼ੀ ਨੇ ਤਾਂ ਜਾਂ ਕਿਤੇ ਬੈਠੇ ਹੋਣੇ ਆ ਜਾਂ ਕਾਲ ਕਿਸੇ ਤਰੀਕੇ ਕਰਨ ਕਰਕੇ ਨਹੀਂ ਚੱਕ ਹੋਈ, ਫਿਰ ਤੁਸੀਂ ਦੁਬਾਰਾ ਕਰ ਸਕਦੇ ਹਾਂ। ਪਰ ਇਨ ਕੇਸ ਮੇਰੇ ਤੋਂ ਨਹੀਂ ਪੜ੍ਹ ਹੋਇਆ ਮੈਸੇਜ ਤਾਂ ਉਹਦੇ ਨਾਲ ਗੁੱਸਾ ਹੋ ਜਾਂਦਾ ਨਾ, ਬੰਦੇ ਕਹਿੰਦੇ ਵੀ ਯਾਰ ਪਤਾ ਨਹੀਂ ਕਿਉਂ ਨਹੀਂ ਚੱਕਿਆ। ਇਸ ਕਰਕੇ ਇਹ ਵਟਸਐਪ 'ਤੇ ਮੈਸੇਜ ਕਰਨ ਵਾਲੋ ਕਾਲ ਕਰੋ ਸਿੱਧੀ ਡਾਇਰੈਕਟ, ਅਤੇ ਜਾਂ ਤੁਸੀਂ ਲਾਈਵ ਵਿੱਚ ਪੁੱਛ ਲਓ ਭਾਈ ਤਾਂ ਪੜ੍ਹਿਓ ਤਾਂ ਕੋਈ। ਅਮਨ ਧਾਲੀਵਾਲ ਜੀ, ਰਾਈਟ ਸਾਈਡ ਤੋਂ ਲੜ ਸਲਿਪ ਹੋ ਜਾਂਦਾ, ਕਿਵੇਂ ਠੀਕ ਕੀਤਾ ਜਾ ਸਕਦਾ? ਵੈਸੇ ਬਹੁਤ ਕੁਝ ਸਿੱਖਿਆ ਆਪ ਜੀ ਦੇ ਟਿਊਟੋਰੀਅਲ ਦੇਖ ਕੇ। ਰਾਈਟ ਸਾਈਡ ਤੋਂ ਆ ਦੇਖੋ ਭਾਅ ਜੀ, ਉਹੀ ਗੱਲਾਂ ਆਪਾਂ ਦੁਬਾਰ ਬਾਰ ਰਿਪੀਟ ਕਰਦੇ ਹਾਂ। ਮੈਨੂੰ ਲੱਗਦਾ ਰਾਈਟ ਸਾਈਡ ਦੇ ਲੜਨ ਨਾਲ ਤਾਂ ਬੰਦੇ ਬਹੁਤ ਜ਼ਿਆਦਾ ਹੈਗੇ ਨੇ ਪਰੇਸ਼ਾਨ। ਸਿੱਧੀ ਜੀ ਗੱਲ ਆ ਕਿ ਜਿਹੜਾ ਰਾਈਟ ਸਾਈਡ ਦਾ ਲੜ ਹੁੰਦਾ ਨਾ ਆਹ ਵਾਲਾ, ਇਹਦੇ ਥੱਲੇ ਜਦ ਤੱਕ ਇਹਨੂੰ ਕੋਈ ਸਹਾਰਾ ਨਹੀਂ ਮਿਲਦਾ ਇਹਨੇ ਖਰਾਬ ਹੋ ਜਾਣਾ। ਦੂਜੀ ਗੱਲ, ਜੇ ਇਹ ਖਰਾਬ ਹੁੰਦਾ ਆ ਤਾਂ ਇੱਕ ਤਾਂ ਇਹ ਜ਼ਿਆਦਾ ਲੜ ਵਧਿਆ ਹੋਊਗਾ, ਐਕਸਸ ਕੱਪੜਾ ਜਿਹੜਾ ਜ਼ਿਆਦਾ ਮਾਤਰਾ 'ਚ ਕੱਪੜਾ ਉਹ ਵੀ ਇਹਨੂੰ ਖਰਾਬ ਕਰਦਾ। ਲੜ ਪੂਰਾ ਪੂਰਾ ਆਵੇ ਲੜ ਦੇ ਥੱਲੇ ਵਿੱਚ, ਇੱਥੇ ਥੱਲੇ ਮਤਲਬ ਇਹਦੇ ਥੱਲੇ ਜਿਹੜਾ ਕੱਪੜਾ ਆ ਪਹਿਲੇ ਲੜਾਂ ਦਾ ਉਹਦਾ ਵੀ ਸਹਾਰਾ ਇਹਨੂੰ ਮਿਲਣਾ ਚਾਹੀਦਾ। ਬਾਕੀ ਤੁਸੀਂ ਪੱਗ ਦਾ ਸਟਾਈਲ ਥੋੜ੍ਹਾ ਜਿਹਾ ਪ੍ਰੈਕਟਿਸ ਨਾਲ ਸਹੀ ਕਰ ਲਓਗੇ ਤਾਂ ਮੈਨੂੰ ਲੱਗਦਾ ਨਹੀਂ ਕਿ ਖਰਾਬ ਹੋਊਗਾ। ਅਮਰਿਤ ਸਿੰਘ ਨਾਗਰਾ ਜੀ, ਭਾਅ ਜੀ ਤੁਸੀਂ ਪਿੰਡ ਆਏ ਸੀ ਸਾਡੇ, ਪਹਿਲਾਂ ਤਾਂ ਪੱਗ ਵਧੀਆ ਨਹੀਂ ਬੰਨ ਹੁੰਦੀ ਸੀ ਪਰ ਹੁਣ ਵਧੀਆ ਬੰਨ ਹੋਣ ਲੱਗ ਪਈ ਹੈ। ਅੱਛਾ ਜੀ, ਮੈਨੂੰ ਯਾਦ ਨਹੀਂ ਭਾਅ ਜੀ ਮੈਂ ਕਿਹੜੇ ਪਿੰਡ ਆਇਆ ਸੀ। ਆਈ ਥਿੰਕ ਆਪਾਂ ਬਹੁਤ ਪਿੰਡਾਂ 'ਚ ਗਏ, ਮੈਂ ਅਤੇ ਅਮਨ, ਆਪਾਂ ਹਰਜੋਤ, ਆਪਾਂ ਕਾਫੀ ਪਿੰਡਾਂ 'ਚ ਕੈਂਪ ਵਗੈਰਾ ਲਾਉਣ ਜਾਂਦੇ ਹਾਂ। ਚਲੋ ਬਹੁਤ ਵਧੀਆ ਗੱਲ ਆ ਜੀ, ਵੈਲਕਮ ਗੱਲ ਆ। ਥੈਂਕ ਯੂ ਜੀ। ਵਿਕਰਮਜੀਤ ਸਿੰਘ, ਇਨਮੀਤ ਸਿੰਘ, ਮਨਪ੍ਰੀਤ ਸਿੰਘ ਜੀ, ਮੁਬਾਰਕਾਂ ਵੀਡੀਓ ਸੌਂਗ ਲਈ। ਥੈਂਕ ਯੂ ਜੀ, ਥੈਂਕ ਯੂ। ਸੁਖਵਿੰਦਰ ਸਿਆਨ, ਥੈਂਕ ਯੂ ਜੀ। ਇਹਨਾਂ ਦਾ ਨਾਮ ਨਹੀਂ ਸ਼ੋ ਰਿਹਾ, ਪੱਗ ਪੂਰੀ ਨਹੀਂ ਆਉਂਦੀ ਮੇਰੀ 7.65 ਮੀਟਰ ਵੀ, ਪਤਾ ਨਹੀਂ ਕਿਉਂ। ਭਾਅ ਜੀ ਕੋਈ ਚੱਕਰ ਹੀ ਨਹੀਂ ਹੈ ਯਾਰ, ਦੇਖੋ ਇਸ ਚੀਜ਼ ਨੂੰ ਬਹੁਤ ਨਹੀਂ ਕਰਨਾ ਚਾਹੀਦਾ ਕਿ ਪੱਗ ਕਿੰਨੀ ਵੱਡੀ ਹੋ ਗਈ। ਮੇਰੇ ਘਰ ਦੇ ਈਵਨ ਮੈਨੂੰ ਕਈ ਵਾਰੀ ਪੁੱਛਦੇ ਹੁੰਦੇ ਆ ਕਿ ਤੂੰ ਇੰਨੀ ਵੱਡੀ ਪੱਗ ਕਿਉਂ ਬੰਨਦਾ ਆ ਜਾਂ ਕੱਟ ਕਰਦਿਆ ਕਰ, ਮੇਰੇ ਘਰ ਦੇ ਅਫਕੋਰਸ ਕਹਿੰਦੇ ਆ ਮੈਨੂੰ। ਹਾਲਾਂਕਿ ਮੈਂ ਪਿੱਛੇ ਜੇ ਕੋਈ ਚਿਰ ਵਿੱਚ ਨਾ 7.8 ਮੀਟਰ ਵੀ ਪੱਗ ਕਰ ਦਿੱਤੀ ਸੀਗੀ, ਉਹਦਾ ਕੋਈ ਫਰਕ ਨਹੀਂ ਆ। ਪੱਗ ਸਾਨੂੰ ਸਿਰ 'ਤੇ ਬੋਝ ਨਹੀਂ ਲੱਗਣੀ ਚਾਹੀਦੀ, ਪੱਗ ਪੂਰੀ ਆਉਣੀ ਚਾਹੀਦੀ ਆ, ਚਾਹੇ ਪੱਗ 9 ਮੀਟਰ ਦੀ ਹੋ ਜਾਵੇ, ਤੁਸੀਂ ਪੱਗ ਵਧੀਆ ਬੰਨੋ, ਉਹਦਾ ਕੋਈ ਚੱਕਰ ਨਹੀਂ। ਦੀਪ ਹਰਦੀਪ ਜੀ, ਭਾਅ ਜੀ ਮੇਰੀ ਰੂਬੀਆ ਪੱਗ 6.5 ਵਿੱਚ 5 ਲੜ ਆਉਂਦੇ ਨੇ 6.5 ਮੀਟਰ ਵਿੱਚ, ਪਰ ਮੈਂ 6 ਲੜ ਬੰਨਣਾ ਚਾਹੁੰਦਾ ਹਾਂ ਤਾਂ ਮੈਨੂੰ ਕਿੰਨਾ ਮੀਟਰ ਪੱਗ? 7.80 ਭਾਅ ਜੀ, 7.80 ਮੀਟਰ ਲੈ ਲਓ, ਕਰੋ ਟਰਾਈ। ਹਾਂਜੀ। ਕੁਲਵਿੰਦਰ ਸਿੰਘ, ਨਿਊ ਟਰਬਨ ਦੇ ਕੱਪੜੇ ਨੂੰ ਵਾਸ਼ ਕਰਕੇ ਬੰਨਣੀ ਚਾਹੀਦੀ ਹੈ ਜਾਂ ਇੱਦਾਂ ਹੀ ਬੰਨ ਸਕਦੇ ਹਾਂ? ਨਹੀਂ ਨਹੀਂ ਨਹੀਂ, ਵਾਸ਼ ਕਰੋ। ਨਿਊ ਟਰਬਨ ਦੇ ਕੱਪੜੇ ਵਿੱਚ ਫਸਟ ਟਾਈਮ ਬੰਨਣ ਵਾਸਤੇ ਵਾਟਰ ਕੰਟੈਂਟ ਕਿੰਨਾ ਹੋਣਾ ਚਾਹੀਦਾ?
ਭਾਜੀ ਭੇਜਦੇ ਉਹਨੂੰ ਚੰਗੀ ਤਰ੍ਹਾਂ ਭੇਜਿਆ ਰਹਿਣ ਦੋ 3 ਘੰਟੇ ਚੰਗੀ ਤਰ੍ਹਾਂ ਬਾਡੀ 'ਚ ਉਹ ਜਦ ਤੱਕ ਉਹਦੇ 'ਚ ਪੂਰੀ ਮੰਡੀ ਵਗੈਰਾ ਨਿਕਲ ਨਹੀਂ ਜਾਂਦੀ ਮਤਲਬ ਜਿਹੜਾ ਅਨਵਾਂਟਿਡ ਕੈਮੀਕਲ ਹੁੰਦਾ ਜਿਹੜਾ ਉਹਨਾਂ ਨੇ ਇੰਡਸਟਰੀ ਵਾਲਿਆਂ ਨੇ ਨਾ ਤੈਅ ਲਾ ਕੇ ਉਹਨੂੰ ਐਕਸਪੋਰਟ ਇੰਪੋਰਟ ਕਰਨ ਨੂੰ ਬਣਾਇਆ ਹੁੰਦਾ ਉਹ ਕੱਢਣਾ ਹੁੰਦਾ ਚੰਗੀ ਤਰ੍ਹਾਂ ਪਾਣੀ ਵਿੱਚ ਭੇਜ ਦਿਉ ਉਹਨੂੰ 3-4 ਘੰਟੇ। ਅੱਛਾ ਇੱਕ ਗੱਲ ਮੈਂ ਉੱਥੇ ਮੈਂਸ਼ਨ ਕਰ ਦਵਾਂ, ਕਈ ਬੰਦੇ ਕਹਿੰਦੇ ਨੇ ਕਿ ਪਾਣੀ ਨੂੰ ਗਰਮ ਕਰਕੇ ਉਹ 'ਚ ਭੇਣਾ ਚਾਹੀਦਾ, ਕਈ ਕਹਿੰਦੇ ਉਹਦੇ 'ਚ ਲੂਣ ਪਾ ਦੇਣਾ ਚਾਹੀਦਾ, ਕਈ ਬੰਦੇ ਕਹਿੰਦੇ ਆ ਜਾਂ ਕੁਛ ਇਹ ਵੋ, ਕੁਛ ਨਹੀਂ ਕਰਨਾ ਜੀ। ਪੱਗ ਨਵੀਂ ਲੈ ਕੇ ਆਉਂਦੀ ਆ, ਸੀਨ ਮਾਰੀ ਆ, ਪਹਿਲਾਂ ਸੀਨ ਭਜਵਾ ਲਓ, ਬਾਲਟੀ ਵਿੱਚ ਪਾਣੀ ਪਾਓ, ਭੇਜ ਦਿਓ ਉਹਨੂੰ। ਹੁਣ ਆ ਕੀ ਆ, ਕੱਪੜੇ ਦੇ ਨਾਲ ਜਿਹੜਾ ਕੈਮੀਕਲ ਲੱਗਾ ਆ ਪਾਣੀ ਦੇ ਨਾਲ ਗਿੱਲਾ ਹੋ ਕੇ ਉਹਨੇ ਪਾਣੀ ਦੇ ਵਿੱਚ ਡਿਜ਼ੋਲਵ ਹੋਣਾ ਸ਼ੁਰੂ ਹੋ ਜਾਣਾ, ਕੈਮੀਕਲ ਪਾਣੀ 'ਚ ਜਾਣ ਲੱਗ ਪਿਆ। ਇੱਕ ਇੱਦਾਂ ਦੀ ਸਟੇਜ ਆਣੀ ਆ ਜਦੋਂ ਪਾਣੀ ਦੇ ਅੰਦਰ ਹੋਰ ਕੈਮੀਕਲ ਡਿਜ਼ੋਲਵ ਨਹੀਂ ਹੋ ਸਕਦਾ, ਪਰ ਕੱਪੜੇ ਵਿੱਚ ਹੋਰ ਕੈਮੀਕਲ ਹੁੰਦਾ। ਕੀ ਕਰੋ, ਪਾਣੀ ਕੱਢ ਦਿਓ, ਨਵਾਂ ਪਾਣੀ ਪਾ ਦਿਓ ਉਹਦੇ 'ਚ, 3 ਘੰਟੇ ਬਾਅਦ ਪਾਣੀ ਬਦਲ ਦਿਓ, ਫਿਰ ਜਿਹੜਾ ਉਹ ਨਾ ਉਹ ਹੈਗਾ ਆ ਕੈਮੀਕਲ ਉਹ ਪਾਣੀ 'ਚ ਜਾਣ ਲੱਗ ਪੈਣਾ। ਫਿਰ 2 ਜਾਂ 3 ਵਾਰ ਇੱਦਾਂ ਕਰਨ ਦੇ ਨਾਲ ਪਾਣੀ ਪੂਰਾ ਹੀ ਮਤਲਬ ਜੇ ਆਪਾਂ ਨੂੰ ਲੱਗ ਗਏ 5 ਘੰਟੇ ਲੱਗ ਗਏ ਇੱਦਾਂ ਕਰਦੇ ਉਹਨੂੰ, ਅਤੇ ਆਪਾਂ 3 ਵਾਰੀ ਪਾਣੀ ਬਦਲ ਦਿੱਤਾ, ਮੈਨੂੰ ਲੱਗਦਾ ਕਿ 101% ਉਹ ਸਾਰਾ ਕੈਮੀਕਲ ਨਿਕਲ ਜਾਂਦਾ। ਉਸ ਤੋਂ ਬਾਅਦ ਪੱਗ ਨੂੰ ਛਾਵੇਂ ਸੁੱਕਣੀ ਪਾਓ, ਧੁੱਪੇ ਪਾਓਗੇ ਤਾਂ ਜਿਸ ਸਾਈਡ 'ਤੇ ਧੁੱਪ ਪੈਂਦੀ ਆ ਉਸ ਸਾਈਡ ਤੋਂ ਜਦੋਂ ਪਾਣੀ ਵੈਪੋਰੇਟ ਹੋਣਾ ਆ ਉਹਦੇ ਨਾਲ ਨਾਲ ਰੰਗ ਵੀ ਕਲਰ ਵੀ ਉੱਡ ਜਾਣਾ, ਇਸ ਕਰਕੇ ਹਮੇਸ਼ਾ ਪੱਗ ਨੂੰ ਨਾ ਛਾਵੇਂ ਸੁੱਕਣੀ ਪਾਓ। ਤੋਂ ਬਾਅਦ ਜਦੋਂ ਪੱਗ ਧੋਣੀ ਆ ਕੋਈ ਸਾਬਣ ਕੋਈ ਹੋਰ ਚੀਜ਼ ਜਿੱਦਾਂ ਸਰਫ ਵਗੈਰਾ ਨਹੀਂ ਪਾਉਣੀ ਹੈਗੀ, ਠੀਕ ਹੈ, ਇੱਦਾਂ ਹੀ ਆਪਾਂ ਪਾਣੀ ਨੂੰ ਕਰਨਾ, ਠੀਕ ਹੈ ਜੀ। ਹਾਂਜੀ, ਦੀਪਕਰਨ ਸਿੰਘ ਜੀ, ਭਾਅ ਜੀ 6 ਲੜ ਵਾਸਤੇ ਕਿੰਨੇ ਮੀਟਰ ਦੀ ਪੱਗ ਚਾਹੀਦੀ ਹੁੰਦੀ ਹੈ? ਜਨਰਲ ਦੱਸਣ ਲੱਗਾ ਵੀ 6 ਲੜ ਬਣਨੀ ਆ ਜੀ ਫੁੱਲ ਬੈਲ ਬਣਨੀ ਆ ਜੀ ਠੀਕ ਹੈ ਤਾਂ 7.5 ਮੀਟਰ ਲੈ ਲਓ ਉਹਦੇ ਥੋੜੀ ਪਟਿਆਲਾ 'ਚ ਹੀ ਆ ਜਾਓਗੇ ਜੇ 7-80 ਲੈ ਲਈ ਫੁੱਲ ਬੈਲ ਦੀ ਤਾਂ ਉਹਦੇ ਮੋਰਨੀ ਦੇ ਵੀ 6 ਲੜਾਂ ਜਾਣਗੇ ਜੇ ਰੂਬੀਆ ਲੈਣੀ ਆ ਤਾਂ 7-80 ਲੈ
ਤੇ ਤੁਹਾਡੀ ਹਾਈਟ ਤੇ। ਹੁਣ ਮੈਂ ਤਾਂ ਹੀ ਕਹਿ ਰਿਹਾ ਸੀ ਕਿ ਤੁਹਾਡੀ ਹਾਈਟ ਕਿੰਨੀ ਆ, ਤੁਹਾਡੀ ਵੇਟ ਕਿੰਨੀ ਆ, ਉਹ ਮੈਟਰ ਕਰਦਾ। ਹੁਣ ਕਈ ਬੰਦੇ ਪੁੱਛਦੇ ਆ ਕਿ ਵੇਟ ਕਿੱਦਾਂ ਮੈਟਰ ਕਰਦਾ, ਕਿਉਂਕਿ ਵੇਟ ਜਿਹੜਾ ਆ ਉਹ ਬੰਦੇ ਦੀ ਬੰਦੇ ਦੇ ਫੇਸ ਦੇ ਮਤਲਬ ਏਰੀਏ ਨੂੰ ਡਿਸਕ੍ਰਾਈਬ ਕਰਦਾ। ਜਿੰਨਾ ਵੇਟ ਜ਼ਿਆਦਾ ਹੋਊਗਾ, ਕਿਉਂਕਿ ਸਭ ਤੋਂ ਪਹਿਲਾਂ ਵੇਟ ਦਾ ਇੰਪੈਕਟ ਫੇਸ 'ਤੇ ਪੈਂਦਾ, ਅਤੇ ਜਿੰਨਾ ਹਾਈਟ ਵੱਡੀ ਹੋਊਗੀ, ਚਾਹੇ ਬੰਦਾ ਜਿੰਨਾ ਮਰਜ਼ੀ ਕਮਜ਼ੋਰ ਹੋਵੇ ਪਰ ਉਹਦਾ ਫੇਸ ਜਿਹੜਾ ਉਨਾ ਭਾਰਾ ਹੋਣਾ। ਠੀਕ ਹੈ ਜੀ, ਹਾਈਟ ਅਤੇ ਵੇਟ ਦੋਨੇ ਮੈਟਰ ਕਰਦੇ ਇਨਸਾਨ ਦੇ, ਅਤੇ ਉਹਦੇ ਹਿਸਾਬ ਨਾਲ ਅਸੀਂ ਸਿਲੈਕਟ ਕਰਨਾ ਆਪਣਾ ਕੱਪੜਾ। ਹਾਂਜੀ, ਇੱਕ ਹੋਰ ਕੁਐਸਚਨ ਸੀ ਇਹਨਾਂ ਦਾ ਕਿ ਮਤਲਬ ਜਿੱਦਾਂ ਤੁਸੀਂ ਪੱਗ ਬੰਨਦੇ ਮੋਰਨੀ ਦੇ ਲਈ ਕਿਹੜਾ ਕੱਪੜਾ ਠੀਕ ਰਹਿੰਦਾ, ਮੋਡਰੇਸ਼ਨ ਦੇ ਤੋਂ ਵਧੀਆ ਗੱਲ ਇਹ ਆ ਕਿ ਤੁਸੀਂ ਇੱਕ ਕੱਪੜਾ ਫੜੋ, ਚਾਹੇ ਉਹ ਫੁੱਲ ਵੈਲ ਆ ਚਾਹੇ ਉਹ ਰੂਬੀਆ ਆ, ਕਿਉਂਕਿ ਫੁੱਲ ਵੈਲ ਦਾ ਬਿਹੇਵੀਅਰ ਜਿਹੜਾ ਉਹ ਰੂਬੀਆ ਤੋਂ ਅਲੱਗ ਆ ਅਤੇ ਰੂਬੀਆ ਦਾ ਫੁੱਲ ਵੈਲ ਤੋਂ ਅਲੱਗ ਆ। ਹੁਣ ਮੈਂ ਤਾਂ ਚਲੋ ਮੈਂ ਆਪਣੀ ਗੱਲ ਲੈਂਦਾ, ਜੇ ਮੈਂ ਇੱਕ ਮਹੀਨਾ ਫੁੱਲ ਵੈਲ ਬੰਨਾ, ਉਸ ਤੋਂ ਬਾਅਦ ਐਗਜੈਕਟਲੀ ਮੈਂ ਦੂਜੇ ਮਹੀਨੇ ਦੇ ਪਹਿਲੇ ਦਿਨ ਤੋਂ ਹੀ ਮੈਂ ਫੁੱਲ ਵੈਲ ਟਰਾਈ ਕਰਾਂ, ਤਾਂ ਮੇਰੀ ਪੱਗ ਦੀ ਜਿਹੜੀ ਸ਼ੇਪ ਆ ਜਾਂ ਪੱਗ ਦੇ 'ਚ ਓਨੀ ਮਾਸਟਰੀ ਨਹੀਂ ਰਹਿਣੀ। ਇਨ ਦਾ ਸੈਂਸ ਕਿ ਕੱਪੜੇ ਦੇ ਬਿਹੇਵੀਅਰ ਚੇਂਜ ਹੋਣ ਦੇ ਨਾਲ ਨਾ ਸਾਡਾ ਉਹ ਹੱਥ ਵਿਗੜ ਜਾਂਦਾ। ਜੇ ਤੁਸੀਂ ਇੱਕੋ ਹੀ ਕੱਪੜੇ 'ਤੇ ਸਟੱਕ ਕਰੋਗੇ ਤਾਂ ਤੁਹਾਨੂੰ ਪਤਾ ਕਿ ਕੱਪੜੇ ਨੇ ਕਿੱਦਾਂ ਬਿਹੇਵ ਕਰਨਾ, ਅਤੇ ਤੁਹਾਡੇ ਫਿਰ ਦਿਮਾਗ ਨਾਲੋਂ ਜ਼ਿਆਦਾ ਪਹਿਲਾਂ ਹੱਥ ਨੇ ਕੰਮ ਕਰਨਾ। ਆਪਾਂ ਨੂੰ ਚਾਹੀਦਾ ਪ੍ਰੈਕਟਿਸ, ਪ੍ਰੈਕਟਿਸ ਕਿਸ ਚੀਜ਼ ਦੇ ਉੱਪਰ, ਇੱਕ ਚੀਜ਼ ਦੇ ਉੱਪਰ। ਤਾਂ ਹੀ ਮੈਂ ਇਹ ਵੀ ਕਹਿੰਦਾ ਹੁੰਦਾ, ਜੇ ਤੁਸੀਂ ਪਟਿਆਲਾ ਸ਼ੇਪ ਬਣਨੀ ਆ ਤਾਂ ਉਹਦੇ 'ਤੇ ਪਟਿਆਲਾ ਸ਼ੇਪ 'ਤੇ ਵਰਕ ਕਰੋ, ਇੱਕ ਕੱਪੜਾ ਸਿਲੈਕਟ ਕਰੋ ਅਤੇ ਉੱਤੇ ਰਹੋ ਹਮੇਸ਼ਾ। ਚੇਂਜ ਕਰਨ ਨਾਲ ਅਸੀਂ ਚੇਂਜ ਹੀ ਕਰੀ ਜਾਣਾ, ਤੁਹਾਨੂੰ ਉਹਦੇ 'ਚ ਮਾਸਟਰੀ ਨਹੀਂ ਹੋ ਪਾਣੀ। ਚਲੋ ਅੱਗੇ ਚਲੋ ਭਾਅ ਜੀ, ਸਹਿਯੋਗ ਢੀਂਡਸਾ ਜੀ, ਭਾਅ ਜੀ ਚਸ਼ਮਾ ਐਨਕ ਲਾਉਣ 'ਚ ਬਹੁਤ ਪ੍ਰੋਬਲਮ ਆਉਂਦੀ ਹੈ। ਓ ਹੋ ਭਾਅ ਜੀ, ਆਪਾਂ 2 ਵਾਰੀ ਲਾ ਕੇ ਦਿਖਾ ਚੁੱਕੇ ਹਾਂ ਅਤੇ ਇੱਕ ਟੋਟਲ ਆਪਾਂ ਹੋਰ ਸ਼ੂਟ ਕੀਤਾ ਹੋਇਆ, ਉਹ ਵੀ ਪਾ ਦਾਂਗੇ, ਅਤੇ ਤੁਸੀਂ ਦੇਖੋ ਪਹਿਲਾਂ। ਜੇ ਨਹੀਂ ਪ੍ਰੋਬਲਮ, ਜੇ ਪ੍ਰੋਬਲਮ ਫਿਰ ਵੀ ਆਉਂਦੀ ਆ ਫਿਰ ਸਾਨੂੰ ਦੱਸੋ ਪ੍ਰੋਬਲਮ ਕਿਉਂ ਆਉਂਦੀ ਆ। ਆਪਾਂ ਇੱਕ ਵਾਰ ਲਾਈਵ 'ਚ ਵੀ ਐਕਸਪਲੇਨ ਕੀਤਾ ਸੀ, ਆਪਾਂ 2 ਵਾਰੀ ਲਾਈਵ 'ਚ ਐਕਸਪਲੇਨ ਕੀਤਾ। ਮੈਂ ਵੀ ਹਾਂਜੀ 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 ਚਲੋ ਬਾਕੀ ਜੀ, ਮੋਰਨੀ ਪੱਗ ਦਾ ਟਟੋਰੀਅਲ ਦਾ ਉਹ ਜੀ ਅਮੀਤ ਸਿੰਘ। ਹਾਂਜੀ ਚਲੋ, ਬਾਕੀ ਥੈਂਕਸ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜਤਿੰਦਰ ਸਿੰਘ ਜੀ, ਪਲਵਿੰਦਰ ਸਿੰਘ ਜੀ, ਗੁਰਨਾਮ ਸਿੰਘ ਜੀ, ਇਨੋਸੈਂਟ ਬੋਏ। ਚਲੋ ਜੀ, ਸਾਰਿਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ, ਥੈਂਕ ਯੂ। ਐਂਡ ਪੂਰੇ 200 ਟੀਮ ਵੱਲੋਂ ਗੁਰਪੁਰਬ ਦੀਆਂ ਮੁਬਾਰਕਾਂ ਜੀ। ਹਾਂਜੀ ਹਾਂਜੀ, ਚਲੋ ਠੀਕ ਹੈ ਜੀ, ਅਸੀਂ ਬਾਕੀ ਆਪਣੇ ਪ੍ਰੋਜੈਕਟਸ ਅਨਾਊਂਸ ਕਰਦੇ ਰਹਾਂਗੇ, ਆਪਣੇ ਪੇਜ ਦੇ ਉੱਪਰ ਜੁੜੇ ਰਹੋ ਸਾਡੇ ਨਾਲ। ਠੀਕ ਹੈ ਜੀ, ਆਪਣੇ ਸਾਨੂੰ ਸੁਝਾਵ ਦਿੰਦੇ ਰਹੋ ਅਤੇ ਸਬਸਕ੍ਰਾਈਬ ਕਰੋ ਸਾਨੂੰ।
ਬਾਕੀ ਅਸੀਂ ਅੱਜ ਹੁਣ ਇੱਕ ਹੋਰ ਨਵਾਂ ਟਿਊਟੋਰੀਅਲ ਸ਼ੂਟ ਕਰਨ ਲੱਗੇ ਆ ਪਰਵਿੰਦਰ ਸਿੰਘ ਜੀ ਕਹਿੰਦੇ ਤੁਹਾਡੀ ਹਰ ਥੈਂਕ ਯੂ ਜੀ ਓ ਅਮਨਪ੍ਰੀਤ ਸਿੰਘ ਜੀ ਕਹਿੰਦੇ ਕਿਹੜਾ ਕਪੜਾ ਪੱਗ ਲਈ ਵਧੀਆ ਹੋਵੇ ਭਾਜੀ ਕਰੋ ਨਾ ਦੁਬਾਰਾ ਦੇਖੋ ਸਾਡਾ ਟੋਟਲ ਅੱਛਾ ਮੈਂ ਸਮਾਪਤ ਕਰਨ ਲੱਗਾ ਜੀ ਅਮਨ ਭਾਜੀ ਜੇ ਕੋਈ ਮੇਨ ਹੈਗਾ ਟੋਟਲ ਤਾਂ ਦੇਖ ਲਿਓ ਜੇ ਕੋਈ ਹੈਗਾ ਕਮੈਂਟ ਦੇਖ ਲਿਓ ਆਪਾਂ ਦੇਖ ਲਈਏ ਜਿਹੜਾ ਆਪਾਂ ਚੀਜ਼ ਦੇਖਦੇ ਸੀਗੇ ਕਿ ਕਿਹੜਾ ਕੱਪੜਾ ਕਿਹੜੇ ਦਸਤਾਰ ਸਟਾਈਲ ਲਈ ਅਤੇ ਕਿਹੜੇ ਏਜ ਗਰੁੱਪ ਲਈ ਵਧੀਆ ਆ ਏਜ ਗਰੁੱਪ ਜਿੰਨਾ ਵੇਰੀ ਕਰਦਾ ਆ ਜ਼ਿਆਦਾ ਉਹਦੇ ਨਾਲ ਮਤਲਬ ਕੱਪੜੇ ਦੇ ਲੈਂਥ ਵੇਰੀ ਨਹੀਂ ਕਰਦੀ ਜੇ ਮੰਨ ਲਓ ਕੋਈ ਬੰਦਾ 19 ਸਾਲ ਦਾ ਆ ਅਤੇ ਕੋਈ ਬੰਦਾ 21 ਸਾਲ ਦਾ 2 ਸਾਲ ਦਾ ਫਰਕ ਆ ਜਾਂ 22 ਸਾਲ ਦਾ 3 ਸਾਲ ਦਾ ਫਰਕ ਆ ਉਹਦਾ ਜ਼ਿਆਦਾ ਫਰਕ ਨਹੀਂ ਪੈਣਾ ਫੇਸ ਦੇ ਨਾਲ ਫਰਕ ਪੈਣਾ ਉਹਦੇ ਵੇਟ ਦੇ ਨਾਲ ਉਹਦਾ ਜੇ ਉਹ ਮੋਟਾ ਹੋ ਗਿਆ ਜਾਂ ਪਤਲਾ ਹੋ ਗਿਆ ਜਾਂ ਉਹਦੀ ਹਾਈਟ ਵੱਧ ਗਈ ਆ ਤਾਂ ਉਹ ਚਾਹੇ 1 ਮਹੀਨੇ 'ਚ ਵਧੇ ਚਾਹੇ 2 ਸਾਲਾਂ 'ਚ ਵਧੇ ਉਹਨੇ ਵੀ ਨਹੀਂ ਕਰਨਾ ਦੂਜੀ ਗੱਲ ਰਹੇਗੀ ਸਟਾਈਲ ਦੇ ਨਾਲ ਸਟਾਈਲ ਚਾਹੇ ਕੋਈ ਵਰਤੋ ਠੀਕ ਹੈ ਜੀ ਕੱਪੜਾ ਇੱਕ ਸੇਮ ਰੱਖੋਗੇ ਤਾਂ ਉਹ ਤੁਹਾਡੇ ਕੋਲ 'ਚ ਬੰਨ ਹੋ ਜਾਣਾ ਕਿਉਂਕਿ ਤੁਹਾਡੇ ਹੱਥ ਲੱਗਾ ਹੋਣਾ ਕੱਪੜਾ ਪੰਜਾਬੀ ਜਿਹਨੂੰ ਕਹਿੰਦੇ ਆ ਦੂਜੀ ਗੱਲ ਜੇ ਫਿਰ ਵੀ ਤੁਸੀਂ ਹਜੇ ਸਟਾਰਟ ਕਰਨੀ ਆ ਅਤੇ ਫੁੱਲ ਵੈਲ ਯੂਜ਼ ਕਰਨੀ ਆ ਤਾਂ ਤੁਹਾਡਾ ਤੁਸੀਂ ਮੋਰਨੀ ਫੁੱਲ ਵੈਲ ਲਈ ਯੂਜ਼ ਕਰੋ ਅਤੇ ਪਟਿਆਲਾ ਸ਼ੇ ਲਈ ਰੂਬੀਆ ਯੂਜ਼ ਕਰੋ ਫਿਰ ਵੀ ਜੇ ਤੁਸੀਂ ਚਾਹੁੰਦੇ ਆ ਪਟਿਆਲਾ ਸ਼ੇ ਬੜੀ ਬੰਨਣੀ ਆ ਥੋੜ੍ਹੀ ਜ਼ਿਆਦਾ ਤੁਸੀਂ ਉਹਨੂੰ ਜ਼ਿਆਦਾ ਹੈਵੀ ਨਹੀਂ ਕਰਨਾ ਚਾਹੁੰਦੇ ਤਾਂ ਤੁਸੀਂ ਫੁੱਲ ਵੈਲ 'ਤੇ ਜਾ ਸਕਦੇ ਹੋ ਪਰ ਇੱਦਾਂ ਨਹੀਂ ਆ ਕਿ ਇੱਕੋ ਹੀ ਕੱਪੜੇ ਨਾਲ ਹੈ ਨਾ ਆਪਾਂ ਸਟੱਕ ਰਹਿਣਾ ਇੱਕ ਕੱਪੜੇ ਨਾਲ ਹਰ ਇੱਕ ਕੱਪੜਾ ਹਰ ਇੱਕ ਪੱਗ ਬੰਨੀ ਜਾ ਸਕਦੀ ਹੈ ਠੀਕ ਹੈ ਜੀ ਅਮਰ ਭਾਈ ਦੇਖੋ ਕਮੈਂਟ ਹੋ ਗਿਆ ਤਾਂ ਠੀਕ ਆ ਨਹੀਂ ਤਾਂ ਫਿਰ ਚੱਲੀਏ ਕਾਫੀ ਟਾਈਮ ਮੇਰਾ ਜਵੀਰ ਮਮਰਾ ਜੀ ਥੈਂਕ ਯੂ ਪਰਵਿੰਦਰ ਸਿੰਘ ਚਾਹਲ ਜੀ ਦਾ ਵੀ ਥੈਂਕ ਯੂ ਫੈਨ ਸਰਦਾਰੀ ਦਾ ਥੈਂਕ ਯੂ ਜੀ ਰਾਜਵੀਰ ਭਮਰਾ ਭਾਜੀ ਮੈਂ ਤੁਹਾਨੂੰ ਪੁੱਛਣਾ ਸੀਗਾ ਕਿ ਮਲਟੀਪਲ ਕਲਰ ਬੈਸਟ ਹੈ ਕਿ ਸਿੰਗਲ ਟਰਬਨ ਦੇਖੋ ਭਾਅ ਜੀ ਆਪਾਂ ਪਿਛਲੇ ਲਾਈਵ 'ਚ ਆਪਾਂ ਕਹਿ ਚੁੱਕੇ ਹਾਂ ਕਿ ਅਸੀਂ ਤਾਂ ਪ੍ਰਮੋਟ ਕਰਦੇ ਹਾਂ ਸਿੰਗਲ ਕਲਰ ਪੱਗ ਹੀ ਕਿਉਂਕਿ ਉਹੀ ਸਹੀ ਰਹਿੰਦੀ ਹੈ ਐਵੇਂ ਦੂਜੀ ਚੀਜ਼ ਬੰਨਣ ਨਾਲੋਂ ਕੀ ਫਾਇਦਾ ਜਿਹਦੇ ਵਿੱਚ ਅਲੱਗ ਅਲੱਗ ਅਵੀਂ ਕੱਪੜੇ ਪਾਏ ਹੋਏ ਆ ਜਾਂ ਫਿਰ ਅਵੀਂ ਇੱਥੇ ਨਾਮ ਲਿਖ ਦਿੱਤਾ ਆਪਣੀ ਪੱਗ ਦੇ ਅੰਦਰ ਜਾਂ ਕੋਈ 2017 ਲਿਖ ਕੇ ਵੀ ਫੋਟੋਆਂ ਮੈਂ ਦੇਖੀਆਂ ਫੇਸਬੁੱਕ 'ਤੇ ਬਹੁਤ ਆਈਆਂ ਕਿ ਉਹ ਆਪਾਂ ਨੂੰ ਕੈਨਵਸ ਦਿੱਤਾ ਹੋਇਆ ਪਰਮਾਤਮਾ ਨੇ ਜਿਹਦੇ ਆਪਾਂ ਕਢਾਈ ਕਰਨੀ ਹੈ ਪਰ ਉਹ ਕੋਈ ਚੱਕਰ ਨਹੀਂ ਆਪਾਂ ਕਿਸੇ ਨੂੰ ਆਪਾਂ ਗਲਤ ਨਹੀਂ ਕਹਿੰਦੇ ਪਰ ਮੇਰੇ ਖੁਦ ਦੇ ਇਹ ਵਿਚਾਰ ਨੇ ਕਿ ਅਸੀਂ ਇਹਨੂੰ ਕੈਨਵਸ ਦੇ ਤਰ੍ਹਾਂ ਨਾ ਯੂਜ਼ ਕਰੀਏ ਇਹਨੂੰ ਪਰਮਾਤਮਾ ਨੇ ਸੋ ਸਾਨੂੰ ਤਾਜ ਦਿੱਤਾ ਉਹਨੂੰ ਉਸ ਤਰ੍ਹਾਂ ਆਪਾਂ ਪਰਮਾਤਮਾ ਦਾ ਸ਼ੁਕਰ ਕਰਕੇ ਸਿਰ 'ਤੇ ਸਜਾਈਏ ਠੀਕ ਹੈ ਜੀ ਅਮਨ ਭਾਈ ਦੇਖਿਓ ਤਾਂ ਚੱਲੀਏ ਆਪਾਂ ਨੇ ਤਾਂ ਯਾਰ ਬਹੁਤ ਟਾਈਮ ਹੋ ਗਿਆ ਚਲੋ ਬਾਕੀ ਸਾਰਿਆਂ ਦਾ ਥੈਂਕ ਯੂ ਜੀ ਜਿਹੜੇ ਵੀ ਕਮੈਂਟ ਕਰ ਰਹੇ ਨੇ ਚਲੋ ਚਲੋ ਜਿਹੜਾ ਵੀ ਕਮੈਂਟ ਰਹਿ ਗਿਆ ਹੋਵੇ ਜਾਂ ਕੋਈ ਡਾਊਟ ਹੋਵੇ ਸਾਡਾ ਇਹ ਨਾ ਲਾਈਵ ਜਿਹੜਾ ਸ਼ੂਟ ਕੀਤਾ ਹੋਇਆ ਵੀ ਇਹ ਵੀ ਆਪਾਂ ਯੂਟਿਊਬ 'ਤੇ ਅਪਲੋਡ ਕਰ ਦੇਣਾ ਤੁਸੀਂ ਇਹਨੂੰ ਰਿਪੀਟ ਦੇਖ ਸਕਦੇ ਹੋ ਦੁਬਾਰਾ ਅਤੇ ਲਿੰਕ ਜਿਹੜਾ ਹੈਗਾ ਤੁਹਾਨੂੰ ਫੇਸਬੁ੕ਕ 'ਤੇ ਮਿਲ ਜਾਏਗਾ ਉਹਦਾ ਹਾਂਜੀ ਭਾਅ ਜੀ ਇੱਕ ਆਪਾਂ ਹੋਰ ਵਧੀਆ ਕੰਮ ਸਟਾਰਟ ਕੀਤਾ ਕਿ ਜਿਹੜਾ ਆਹ ਯੂਟਿਊਬ 'ਤੇ ਤੁਸੀਂ ਲਾਈਵ ਦੇਖ ਰਹੇ ਹੋ ਇਹਦਾ ਐਚ ਡੀ ਵਰਜ਼ਨ ਹੁਣ ਲਾਂਚ ਹੋਇਆ ਕਰਨਾ ਮੀਨਸ ਇਹ ਹੁਣ ਪਹਿਲਾਂ ਤੁਸੀਂ ਦੇਖਿਓ ਜਿੰਨੇ 7 ਆਪਣੇ ਲਾਈਵ ਗਏ ਨੇ ਉਹ ਲਾਈਵ ਆਪਾਂ ਯੂਟਿਊਬ ਦੀ ਫੇਸਬੁੱਕ ਦੀ ਕਲੈਰਿਟੀ ਜਿੰਨੀ ਵੀ ਹੁੰਦੀ ਆ ਕੁਆਲਿਟੀ ਉਹ ਅਪਲੋਡ ਕਰਦੇ ਹਾਂ ਪਰ ਹੁਣ ਅੱਜ ਤੋਂ ਜਿਹੜਾ 8th ਲਾਈਵ ਆਇਆ ਕਰਨਾ ਉਹ ਐਚ ਡੀ ਆਇਆ ਕਰਨਾ ਅਤੇ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਇਸ ਚੀਜ਼ ਨੂੰ ਆਪਾਂ 4K 'ਚ ਨਹੀਂ ਲੈ ਕੇ ਆ ਸਕਦੇ ਕਿਉਂਕਿ ਇਹ ਸਿਰਫ ਲਾਈਵ 'ਚ ਆਪਾਂ ਛੋਟੇ ਲੈਵਲ 'ਤੇ ਸ਼ੂਟ ਕਰ ਸਕਦੇ ਹਾਂ ਐਚ ਡੀ 'ਚ ਪਰ ਫਿਰ ਵੀ ਆਪਾਂ 1080p ਤੋਂ ਇਸ ਤੋਂ ਉੱਪਰ ਕੁਆਲਿਟੀ ਤੁਹਾਨੂੰ ਪ੍ਰੋਵਾਈਡ ਕਰਾਂਗੇ ਸਾਡੀ ਇਹੀ ਉਮੀਦ ਰਹਿੰਦੀ ਹੈ ਕਿ ਤੁਸੀਂ ਜੋ ਵੀ ਚੀਜ਼ ਦੇਖੋ ਉਹ ਤੁਹਾਨੂੰ ਈਜ਼ੀ ਟੂ ਹੈ ਨਾ ਐਬਜ਼ੋਰਬ ਹੋਵੇ ਹਰ ਚੀਜ਼ ਤੁਸੀਂ ਗੇਨ ਕਰੋ ਉਹਦੇ 'ਚ ਗੱਲ ਬਸ ਇੰਨੀ ਆ ਸਪੋਰਟ ਕਰਦੇ ਰਹੋ ਸ਼ੇਅਰ ਕਰੋ ਲਾਈਕ ਕਰੋ ਉਹਨੂੰ ਅਤੇ ਸਾਨੂੰ ਥੱਲੇ ਆਪਣੇ ਵਿਊਰਸ ਜ਼ਰੂਰ ਦਿਓ ਕਿ ਸਾਨੂੰ ਪਤਾ ਲੱਗੇ ਕਿ ਇਹਦੇ 'ਚ ਕੀ ਹੋਰ ਇੰਪਰੂਵਮੈਂਟ ਜਿਹੜੀ ਤੁਹਾਨੂੰ ਦਿਖਦੀ ਆ ਕਿਉਂਕਿ ਅਸੀਂ ਆਪਣੇ ਵੱਲੋਂ ਹਮੇਸ਼ਾ ਆਪਣਾ 100% ਦਿੰਦੇ ਹਾਂ ਠੀਕ ਹੈ ਜੀ ਸ਼ਾਰਟ ਫਿਲਮ ਸ਼ੁਰੂ ਕਰਨ ਜਾ ਰਹੇ ਹਾਂ ਫਿਊਚਰ ਦਾ ਇੱਕ ਪਲਾਨ ਤੁਹਾਨੂੰ ਦੱਸਦਾ ਸ਼ਾਰਟ ਫਿਲਮ ਆ ਥੋੜ੍ਹੀ ਸਿੱਖੀ ਰਿਲੇਟਡ ਹੈ ਅਤੇ ਸਨੀ ਭੰਗੜ ਡਾਇਰੈਕਟਰ ਹੋਣਗੇ ਮੈਂ ਲੀਡ ਪਲੇ ਕਰ ਰਿਹਾ ਹਾਂ ਅਤੇ ਹੋਰ ਆਰਟਿਸਟ ਅਮਨ ਭਾਅ ਜੀ ਸਾਰੇ ਬੱਚੇ ਬੈਕਗਰਾਉਂਡ 'ਤੇ ਸਾਂਭਣਗੇ ਸਾਡੇ ਗੁਰਸੇਵਕ ਸਿੰਘ ਚੀਮਾ ਅਤੇ 2 Shorts ਮੀਡੀਆ ਇਹਨੂੰ ਕਰ ਰਹੀ ਆ ਕਹਿ ਲਓ ਕਿ ਜਿੰਨਾ ਵੀ ਪ੍ਰਜੈਂਟ ਕਰ ਰਹੀ ਆ ਇਹਦਾ ਜੋ ਵੀ ਖਰਚਾ ਜੋ ਵੀ ਸਾਰਾ ਭਾਰ 2 Shorts ਦੇ ਉੱਪਰ ਹੈ ਇਸ ਚੀਜ਼ ਦਾ ਪਹਿਲੀ ਫਿਲਮ ਹੋਏਗੀ 2 Shorts ਤੋਂ
ਸ਼ਾਰਟ ਫਿਲਮ ਸ਼ਾਰਟ ਸਟੋਰੀ ਇਹਨੂੰ ਸਪੋਰਟ ਕਰਨਾ ਆ ਅਤੇ ਇਹਨੂੰ ਹਮੇਸ਼ਾ ਮਤਲਬ ਜੇ ਤੁਹਾਨੂੰ ਵਧੀਆ ਲੱਗੀ ਤਾਂ ਆਪਣੇ ਫਰੈਂਡਸ ਦੇ ਨਾਲ ਜ਼ਰੂਰ ਇਹਨੂੰ ਠੀਕ ਕਰਨਾ। ਅਤੇ ਮੈਂ ਇੱਕ ਬੇਨਤੀ ਕਰਨਾ ਚਾਹਾਂਗਾ ਕਿ ਜਿਹੜੇ ਐਕਟਰ ਵੀਰ ਨੇ ਸਾਡੇ ਜਿਹੜੇ ਚਾਹੁੰਦੇ ਆ ਕਿ ਅਸੀਂ ਫਿਲਮ ਵਿੱਚ ਜਾਣਾ ਆ ਜਾਂ ਟੂ ਸਪੋਰਟਸ ਦੇ ਨਾਲ ਕੰਮ ਕਰਨਾ ਚਾਹੁੰਦੇ ਨੇ, ਮੈਨੂੰ ਪਲੀਜ਼ ਆਪਣੇ ਪ੍ਰੋਫਾਈਲ ਮੈਨੂੰ ਭੇਜੋ ਤੇ ਉਹ ਤੋਂ ਆਪਾਂ ਸਿਲੈਕਟ ਕਰਕੇ ਤੁਹਾਨੂੰ ਅੱਗੇ ਕਰਦੇ ਹਾਂ। ਚਾਹੇ ਸਾਨੂੰ ਈਮੇਲ ਕਰ ਸਕਦੇ ਹੋ, ਹਾਂਜੀ ਈਮੇਲ ਕਰ ਸਕਦੇ ਹੋ, ਚਾਹੇ ਸਾਨੂੰ ਡਾਕੂਮੈਂਟ ਜਿਹੜਾ ਹੈਗਾ ਸੈਂਡ ਕਰ ਸਕਦੇ। ਮਤਲਬ ਜੇ ਤੁਸੀਂ ਫਿਲਮਸ ਵਗੈਰਾ ਜਾਂ ਸ਼ਾਰਟ ਫਿਲਮਸ ਵਿੱਚ ਕੰਮ ਕਰਨਾ ਚਾਹੁੰਦੇ ਆ ਜਾਂ ਤੁਸੀਂ ਸੌਂਗਸ ਵਿੱਚ ਵੀ ਕੰਮ ਕਰਨਾ ਚਾਹੁੰਦੇ ਆ ਤਾਂ ਸਾਡੇ ਕੋਲ ਕਾਫੀ ਸਾਰੇ ਆਪਸ਼ਨਸ ਨੇ, ਤੁਸੀਂ ਕੰਟੈਕਟ ਜ਼ਰੂਰ ਕਰੋ। ਠੀਕ ਆ ਜੀ, ਚਲੋ ਚੰਗਾ ਜੀ, ਸਤਿ ਸ਼੍ਰੀ ਅਕਾਲ।